असी मौजूद हाँ सवित्री बाई फूले ट्यूशन सेंटर जी टी रोड बाबा फूलनाथ जी डेरा बाबा ब्रह्मदास जी डेरा जिथे कि बच्चों जी ट्यूशन की पढ़ाई वह बिल्कुल फ्री कराई जाती है। असी उस लाइब्रेरी के मौजूद हाँ जिथे ये बच्चे ने जोड़े ट्यूशन की जी पढ़ाई ले रहे हैं। इतों असी जानकारी लिए दस दिए भी जिथे बच्चों इतने जी ट्यूशन वो फ्री दी जाती है उत्थे ही बच्चों कापियां पेंसिल पेन वगैरह भी जोड़े ने वो इतों बिल्कुल फ्री दिते जाते हैं। ये वो लाइब्रेरी आ जिथे कि बच्चों साढ़े इतिहास दियां जिहड़ियां किताबां ने वो इतों लेके बच्चों पढ़ाईया जांदियां हन। असी मौजूद हाँ उस लाइब्रेरी दे विच असी होर भी तुहानू इत्थे बच्चों के नाल गल करावांगे जां जिहड़ियां होर भी इत्थे जिहड़े रूम वगैरह ने जिहड़े बच्चों नू ट्यूशन लई वो भी असी तुहानू अगे दिखावांगे। जिवें कि असी तुहानू सवित्री बाई फूले ट्यूशन सेंटर जिहड़ा बाबा संत बाबा किशन नाथ जी चहेड़ू वाले वालों उपराला किया गया वा उस बारे असी तुहानू दिखा रहे हैं। असी उस जगह पर मौजूद हाँ जिथे इतों जिहड़े बच्चे ट्यूशन लै रहे हैं लाग पास के पिंड दूर दुराडे जिहड़े पिंड के बच्चे ने इत्थे वड्डी गिणती दे विच ट्यूशन लै रहे हैं। साढ़े कोल मौजूद ने वो विद्यार्थी जिहड़े इत्थे ट्यूशन की ट्यूशन लै रहे हैं। पुत्र की नाम तुहाडा? मुस्कान। तुसीं कित्थों आउंदे? मेटा तो। ਕਿੰਨਾ ਚਿਰ ਹੋ ਗਿਆ ਤੁਸੀਂ ਸਾਨੂੰ ਇੱਥੇ? ਮੈਨੂੰ 6 ਮਹੀਨੇ ਹੋ ਜਾਣੇ ਮੇਰਾ ਕੋਰਸ ਕੰਪਲੀਟ ਹੋਣ ਦਾ। ਕੰਪਿਊਟਰ ਕਿਹੜੀ ਕਲਾਸ 'ਚ? ਮੈਂ ਕੰਪਿਊਟਰ ਕੋਰਸ ਕਰਦੀ ਹਾਂ। ਪਲੱਸ 2 ਤੋਂ ਬਾਅਦ? ਹਾਂਜੀ। ਠੀਕ ਹੈ। ਕਿਵੇਂ ਲੱਗ ਰਹੀ ਤੁਹਾਨੂੰ ਇੱਥੇ ਟਿਊਸ਼ਨ? ਬਹੁਤ ਵਧੀਆ, ਇੱਥੇ ਸਾਨੂੰ ਬਹੁਤ ਵਧੀਆ ਸਟੱਡੀ ਕਰਵਾਈ ਜਾਂਦੀ ਆ, ਬਹੁਤ ਹੈਲਪ ਕੀਤੀ ਜਾਂਦੀ ਹੈ। ਤੇ ਟਿਊਸ਼ਨ ਦੇ ਨਾਲ ਨਾਲ ਇੱਥੇ ਕਾਪੀਆਂ ਕਿਤਾਬਾਂ ਪੈਨ ਪੈਨਸਲਾਂ ਵੀ ਫ੍ਰੀ ਦਿੱਤੀਆਂ ਜਾਂਦੀਆਂ? ਹਾਂਜੀ, ਦਿੱਤੀਆਂ ਜਾਂਦੀਆਂ ਸਾਰੇ ਬੱਚਿਆਂ ਨੂੰ। ਤੁਸੀਂ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਬਾਬਾ ਜੀ ਨੂੰ ਕਿਹੜੇ ਸ਼ਬਦਾਂ ਵਿੱਚ ਵਧਾਈਆਂ ਦਿੰਦੇ ਹੋ? असी यही सोचांगे कि बाबा जी की सेहत तंदुरुस्त रहे, वह इद्दी होर उपराले खोलते हैं कि सारे बच्चे पढ़ते रहन। तुहाडा नाम पुत्र की है? काजल। तुसीं किन्ने समय तो इत्थे आ रहे हो? सर मैनूं 6 मंथ हो चले आ, मेरा कोर्स कंप्लीट होने वाला है। तुसीं कीड़ी क्लास च? सर मैं भी कंप्यूटर क्लास। प्लस 2 तो बाद तुसीं इत्थे आए हो? हाँ जी। किवें लगदी तुहानूं इत्थे पढ़ाई? सानूं बहुत वधिया पढ़ाई इत्थे करवाई जांदी आ, टीचर बहुत वैल एजुकेटड आ, मतलब हरेक चीज़ से सानूं सपोर्ट करदे आ, करियर दे विच वी गाइड कीता जांदा। पढ़ाई दे नाल नाल तुहानूं इत्थे दसां गुरुआं बारे जां जिहड़े साडे पुरातन महापुरख जिवें डॉक्टर अंबेदकर जी हो गए, रविदास महाराज जी हो गए, होर तुहाडे महापुरख जिहड़े पुराने इतिहास बारे भी तुहानूं इत्थे पढ़ाया जांदा ना? हाँ जी, सानूं सारे रैबरां बारे जानकारी दित्ती जांदी आ, संडे नूं सानूं इही क्लास लगी जांदी आ कि रैबरां दे बारे तुहानूं जानकारी दित्ती जावे, साडे संविधान बारे सानूं सिखाया जांदा है। जिहड़े टीचर तुहानूं जे स्टडी कराउंदे ने उही रैबरां दे बारे दसदे ने? हाँ जी, उही रैबरां बारे भी दसदे ने। उत्थे लाइब्रेरी दे विच बहुत सारियां बुक्स पईआं ने, जिहड़ी लाइब्रेरी दे विच आपां इस टाइम मौजूद आ, इत्थे जिहड़ियां किताबां पईआं ने रैबरां दीआं? साडे संविधान बारे भी सानूं दित्ता दस्या जांदा, काफ़ी सारियां महात्मा बुद्ध दियां होर भी काफ़ी सारियां बुक्स सानूं। तुसीं कीड़ी क्लास चो? मैं स्पोकन इंग्लिश कर रही हां। तुसीं भी प्लस 2 तो बाद इत्थे आए हो? हां जी, प्लस 2 तो बाद। केड़ा पिंड है तुहाडा? आही नानक नगरी आ। हां जी, तुहानूं तुसीं अज बाबा जी दे जन्म दिहाड़े ते की कहना चाहुंदे हो? ਉਹਨਾਂ ਨੂੰ ਤੰਦਰੁਸਤੀ ਦੇਵੇ ਮਹਾਰਾਜ ਜੀ। ਬਹੁਤ ਵਧੀਆ ਉਪਰਾਲਾ ਕੀਤਾ ਬਾਬਾ ਜੀ ਨੇ। ਹਾਂਜੀ, ਬਹੁਤ ਵਧੀਆ ਕੀਤਾ। ਹਾਂਜੀ, ਤੁਸੀਂ ਪੁੱਤਰ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਬਾਬਾ ਜੀ ਨੂੰ ਕਿਵੇਂ ਵਧਾਈਆਂ ਦੇਣਾ ਚਾਹੁੰਦੇ ਹੋ? ਮੈਂ ਬਾਬਾ ਜੀ ਦਾ ਪਹਿਲੀ ਗੱਲ ਤਾਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਸਾਨੂੰ ਇਸ ਟਿਊਸ਼ਨ ਸੈਂਟਰ ਖੋਲ੍ਹ ਕੇ ਦਿੱਤਾ, ਜੋ ਕਿ ਬਹੁਤ ਸਾਰੇ ਬੱਚਿਆਂ ਲਈ ਇੱਕ ਵਰਦਾਨ ਸਾਬਿਤ ਹੋਇਆ ਹੈ। ਮਤਲਬ ਕਿ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ ਹੈਗੇ ਉਹਨਾਂ ਨੂੰ ਪੜ੍ਹਾਇਆ ਜਾਂਦਾ, ਇੱਥੇ ਸਾਨੂੰ ਸਾਰਾ ਕੁਝ ਫ੍ਰੀ ਮਿਲਦਾ ਜਾਂਦਾ, ਕਾਪੀਆਂ ਕਿਤਾਬਾਂ ਰੇਜ਼ਰ ਸ਼ਾਰਪਨਰ ਪੈਨਸਿਲ ਸਭ ਕੁਝ ਸਾਡੇ ਆਹ ਲਾਇਬ੍ਰੇਰੀ ਅਤੇ ਲਾਇਬ੍ਰੇਰੀ ਵਿੱਚ ਵੀ ਬਹੁਤ ਰੈਬਰਾਂ ਦੀਆਂ ਕਿਤਾਬਾਂ ਪਈਆਂ, ਸਾਨੂੰ ਰੈਬਰਾਂ ਬਾਰੇ ਪੜ੍ਹਾਇਆ ਜਾਂਦਾ, ਕੰਸਟੀਟਿਊਸ਼ਨ ਬਾਰੇ ਪੜ੍ਹਾਇਆ ਜਾਂਦਾ, ਸਾਨੂੰ ਆਪਣੇ ਰਾਈਟਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਅਤੇ ਇਸ ਚੀਜ਼ ਲਈ ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਸਾਡੇ ਟੀਚਰਸ ਨੂੰ ਵੀ ਵਧਾਈਆਂ ਦੇਣਾ ਚਾਹੁੰਦੀ ਹਾਂ ਵੀ ਸਾਡੇ ਟਿਊਸ਼ਨ ਦੇ 1 ਸਾਲ ਲਈ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਬੇਟੀਆਂ ਲਈ ਇੱਕ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿਤੇ ਟਿਊਸ਼ਨ ਕਰਨੀ ਅਤੇ ਦੂਰ ਨੇੜੇ ਪੜ੍ਹਨਾ, ਤੁਹਾਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਇੱਥੇ ਹੁੰਦੀ? ਨਹੀਂ, ਸਾਨੂੰ ਨਹੀਂ ਹੁੰਦੀ ਸਰ। ਤੁਹਾਡੇ ਜਿਹੜੇ ਟੀਚਰ ਵਗੈਰਾ ਨੇ ਉਹ ਬਹੁਤ ਵਧੀਆ ਢੰਗ ਨਾਲ ਤੁਹਾਨੂੰ ਪੜ੍ਹਾ ਰਹੇ ਨੇ? ਹਾਂਜੀ, ਬਹੁਤ ਵਧੀਆ ਢੰਗ ਨਾਲ ਸਾਨੂੰ ਪੜ੍ਹਾਉਂਦੇ ਪਏ ਆ, ਸਾਨੂੰ ਸਾਰੀ ਜਾਣਕਾਰੀ ਚੰਗੀ ਤਰ੍ਹਾਂ ਦਿੱਤੀ ਜਾਂਦੀ ਇੱਥੇ ਸਰ। ਜਿਵੇਂ ਇੱਥੋਂ ਤੁਹਾਨੂੰ ਸਿੱਖਿਆ ਲੈ ਕੇ ਤੁਸੀਂ ਵੱਡੇ ਪਦਵੀਆਂ ਤੇ ਪਹੁੰਚ ਜਾਂਦੇ ਹੋ, ਉਸ ਵੇਲੇ ਕਦੇ ਤੁਹਾਨੂੰ ਇਸ ਟਿਊਸ਼ਨ ਸੈਂਟਰ ਦੀ ਯਾਦ ਆਵੇਗੀ? ਹਾਂਜੀ, ਅਸੀਂ ਇਸ ਟਿਊਸ਼ਨ ਸੈਂਟਰ ਲਈ ਜ਼ਰੂਰ ਡੋਨੇਟ ਕਰਾਂਗੇ, ਬਹੁਤ ਸਾਰੀਆਂ ਚੀਜ਼ਾਂ, ਆਈ ਥਿੰਕ ਕੰਪਿਊਟਰ ਜੋ ਸਾਤੋਂ ਹੋ ਸਕੂੰਗਾ ਅਸੀਂ ਉਹ ਕਰਾਂਗੇ ਇਸ ਟਿਊਸ਼ਨ ਸੈਂਟਰ ਲਈ। ਹਾਂਜੀ, ਇਹ ਉਹ ਬੱਚੇ ਨੇ ਮੇਰੇ ਸਾਹਮਣੇ ਖੜ੍ਹੇ ਦੇਖ ਰਹੇ ਹੋ ਤੁਸੀਂ, ਜਿਨ੍ਹਾਂ ਨੇ ਪਲੱਸ 2 ਤੋਂ ਬਾਅਦ ਜਿਹੜੀ ਉਹਨਾਂ ਦੀ ਹਾਇਰ ਸਟੱਡੀ ਆ ਉਹਦੀ ਇੱਥੇ ਇਹਨਾਂ ਨੇ ਟਿਊਸ਼ਨ ਰੱਖੀ ਹੋਈ ਆ। ਇਹ ਬੱਚੀਆਂ ਨੇ ਦੱਸਿਆ ਵੀ ਅਸੀਂ ਇੱਥੇ ਬਿਲਕੁਲ
ਜਿਹੜੀ ਸਾਡੀ ਪੜ੍ਹਾਈ ਹੈ ਟਿਊਸ਼ਨ ਦੀ ਪੜ੍ਹਾਈ ਹੈ ਬਿਲਕੁਲ ਸਾਨੂੰ ਫ੍ਰੀ ਦਿੱਤੀ ਜਾਂਦੀ ਆ, ਅਤੇ ਜਿਹੜੇ ਇੱਥੇ ਰਹਿਬਰਾਂ ਬਾਰੇ ਵੀ ਸਾਨੂੰ ਜਿਹੜਾ ਗਿਆਨ ਦਿੱਤਾ ਜਾਂਦਾ ਵਾ, ਸਾਨੂੰ ਰਹਿਬਰਾਂ ਬਾਰੇ ਵੀ ਬਹੁਤ ਵੱਡਾ ਗਿਆਨ ਦਿੱਤਾ ਜਾਂਦਾ, ਜਿਨ੍ਹਾਂ ਦੇ ਬਾਰੇ ਕਿ ਸਾਨੂੰ ਇੰਨਾ ਜ਼ਿਆਦਾ ਨਹੀਂ ਪਤਾ ਹੁੰਦਾ ਸੀ, ਪਰ ਸਾਨੂੰ ਅੱਜ ਇੱਥੇ ਟੀਚਰਾਂ ਦੇ ਕੋਲੋਂ ਜਿੱਥੇ ਸਟੱਡੀ ਮਿਲ ਰਹੀ ਆ ਉੱਥੇ ਸਾਨੂੰ ਰਹਿਬਰਾਂ ਬਾਰੇ ਵੀ ਦੱਸਿਆ ਜਾਂਦਾ, ਅਸੀਂ ਆਪਣੇ ਗੁਰੂਆਂ ਬਾਰੇ ਭਲੀ ਭਾਂਤ ਇੱਥੋਂ ਜਾਣੂ ਹੁੰਦੇ ਹਾਂ। ਇਹਨਾਂ ਨੇ ਦੱਸਿਆ ਵੀ ਜਿੱਥੇ ਇਸ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਅਸੀਂ ਬਾਬਾ ਜੀ ਦੀ ਲੰਮੀ ਉਮਰ ਤੰਦਰੁਸਤੀ ਵਾਸਤੇ ਕਾਮਨਾ ਕਰਦੇ ਹਾਂ ਕਿ ਬਾਬਾ ਜੀ ਨੇ ਇਹ ਜਿਹੜਾ ਟਿਊਸ਼ਨ ਸੈਂਟਰ ਦਾ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅਸੀਂ ਦੇਖਿਆ ਵੀ ਇਸ ਟਿਊਸ਼ਨ ਸੈਂਟਰ ਦੇ ਵਿੱਚ ਜਿੱਥੇ ਬੱਚਿਆਂ ਨੂੰ ਟਿਊਸ਼ਨ ਜਿਹੜੀ ਪੜ੍ਹਾਈ ਬਿਲਕੁਲ ਫ੍ਰੀ ਪੜ੍ਹਾਈ ਜਾਂਦੀ ਆ, ਜਿਹੜੇ ਰਹਿਬਰਾਂ ਬਾਰੇ ਜਿਹੜਾ ਬੱਚਿਆਂ ਨੂੰ ਗਿਆਨ ਆ ਉਹ ਦਿੱਤਾ ਜਾਂਦਾ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ ਕਿਤਾਬਾਂ ਨੇ ਉਹ ਵੀ ਇਸ ਤਰ੍ਹਾਂ ਦੀਆਂ ਕਾਪੀਆਂ ਬਣਾਈਆਂ ਗਈਆਂ ਹਨ ਜਿਨ੍ਹਾਂ 'ਤੇ ਕਿ ਜਿਹੜੇ ਸਾਡੇ ਰਹਿਬਰ ਨੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦਿਖਾ ਸਕਦੇ ਹਨ, ਸਾਡੇ ਜਿਹੜੇ ਰਹਿਬਰ ਨੇ ਉਹਨਾਂ ਦੀਆਂ ਤਸਵੀਰਾਂ ਵੀ ਇਹਨਾਂ ਕਾਪੀਆਂ ਦੇ ਉੱਪਰ ਛਪਵਾਈਆਂ ਗਈਆਂ ਹਨ, ਤਾਂ ਕਿ ਜਦੋਂ ਬੱਚੇ ਪੜ੍ਹਾਈ ਕਰਨ ਨਾਲ ਨਾਲ ਇਹ ਰਹਿਬਰਾਂ ਬਾਰੇ ਵੀ ਉਹ ਗਿਆਨ ਰੱਖਣ, ਇਹਨਾਂ ਰਹਿਬਰਾਂ ਦੇ ਬਾਰੇ ਵੀ ਜਿਨ੍ਹਾਂ ਨੇ ਸਾਡੇ ਸਮਾਜ ਨੂੰ ਉੱਪਰ ਚੁੱਕਿਆ ਹੈ। ਮੈਂ ਦੱਸ ਦਿਖਾਉਣਾ ਚਾਹੁੰਦਾ ਮਾਤਾ ਸਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ, ਜਿਹੜਾ ਜਿੱਥੇ ਇਹ ਕਿਤਾਬਾਂ ਕਾਪੀਆਂ ਫ੍ਰੀ ਦਿੰਦੇ ਨੇ, ਉੱਥੇ ਹੀ ਬੱਚਿਆਂ ਨੂੰ ਰਹਿਬਰਾਂ ਬਾਰੇ ਜਿਹੜਾ ਗਿਆਨ ਆ ਉਹ ਵੀ ਦੱਸ ਰਹੇ ਨੇ, ਅਤੇ ਬੱਚਿਆਂ ਨੂੰ ਕਾਪੀ ਪੈੱਨ ਜਿਹੜਾ ਉਹ ਸਾਰਾ ਇੱਥੋਂ ਫ੍ਰੀ ਮਿਲ ਰਿਹਾ ਸਾਡੇ ਕੋਲ। ਇੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਉਹ ਵੀ ਮੌਜੂਦ ਨੇ। ਪ੍ਰਿੰਸੀਪਲ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ। ਜੈ ਭੀਮ ਜੈ ਸੰਵਿਧਾਨ। ਜੈ ਭੀਮ ਜੈ ਭਾਰਤ ਧੰਨ ਗੁਰਦੇਵ ਜੈ ਗੁਰਦੇਵ। ਜਿਵੇਂ ਕਿ ਅਸੀਂ ਦੇਖਿਆ ਵੀ ਹਰ ਇੱਕ ਕਾਪੀ ਦੇ ਉੱਪਰ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹਨਾਂ ਬਾਰੇ ਵੀ ਬੱਚਿਆਂ ਨੂੰ ਇੱਥੇ ਪੜ੍ਹਾਇਆ ਜਾਂਦਾ? ਹਾਂਜੀ ਸਰ, ਸੰਡੇ ਦੀ ਕਲਾਸ ਲੱਗਦੀ ਹੈ, ਰਹਿਬਰਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਸਰ। ਹਾਂਜੀ, ਅਤੇ ਸਾਡੇ ਕੋਲ ਹੋਰ ਵੀ ਇੱਥੇ ਹੈਗੇ ਨੇ, ਆਓ ਜੀ। ਜਿੱਥੇ ਇੱਥੇ ਅੱਜ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਬੱਚਿਆਂ ਦੇ ਜਿਹੜੇ ਟਿਊਸ਼ਨ ਲਈ ਉਹ ਦਾਖਲੇ ਵੀ ਕੀਤੇ ਜਾ ਰਹੇ ਹਨ। ਕੀ ਨਾਮ ਤੁਹਾਡਾ? ਸਰ ਮੇਰਾ ਨਾਮ ਮਨੋਹਰ ਹੈ ਔਰ ਮੈਂ ਇੱਥੇ ਕੰਪਿਊਟਰ ਟੀਚਰ ਦੀ ਜੋਬ ਕਰ ਰਹੇ ਹਾਂ। ਤੁਸੀਂ ਅੱਜ ਬੱਚਿਆਂ ਦੇ ਦਾਖਲੇ ਕਰ ਰਹੇ ਹੋ? ਹਾਂਜੀ। ਇੱਕ ਪਾਸੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਪਹਿਲਾਂ ਤਾਂ ਤੁਸੀਂ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਬਾਬਾ ਜੀ ਨੂੰ ਕਿਵੇਂ ਮਤਲਬ ਸਭ ਕਾਮਨਾਵਾਂ ਦੇਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। ਮਾਤਾ ਸਵਿਤਰੀ ਬਾਈ ਫੁਲੇ ਫ੍ਰੀ ਟਿਊਸ਼ਨ ਸੈਂਟਰ ਦੇ ਪੂਰੇ ਸਟਾਫ ਵੱਲੋਂ ਮੈਂ ਮਹਾਰਾਜ ਜੀ ਨੂੰ ਐਕਸਵਰਡ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਨੂੰ ਉਹਨਾਂ ਦੇ 60ਵੇਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਮਹਾਰਾਜ ਜੀ ਨੂੰ ਇਸ ਗੱਲ ਦੀ ਵੀ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਸਾਡੇ ਸੈਂਟਰ ਨੂੰ ਪੂਰਾ ਸਾਲ ਹੋ ਗਿਆ ਔਰ ਇੱਥੋਂ ਘੱਟੋ ਘੱਟ ਨਹੀਂ ਮੇਰੇ ਕੰਪਿਊਟਰ 'ਤੇ ਜਿਹੜੇ 4 ਬੈਚ ਨਿਕਲ ਗਏ ਆ ਜਿਨ੍ਹਾਂ ਦਾ ਕੋਰਸ ਕੰਪਲੀਟ ਹੋ ਗਿਆ ਔਰ ਇੱਥੇ ਦੇ ਸਟੂਡੈਂਟ ਜਿਹੜੇ ਆ ਬਹੁਤ ਵਧੀਆ ਐਜੂਕੇਸ਼ਨ ਲੈ ਰਹੇ ਆ। ਮੈਂ ਇਸ ਗੱਲ ਦੀ ਵੀ ਪੂਰੇ ਸਟਾਫ ਨੂੰ ਔਰ ਮਹਾਰਾਜ ਜੀ ਨੂੰ ਪੂਰੀ ਸੰਗਤ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਕਿੰਨੇ ਬੱਚੇ ਦਾਖਲ ਹੋ ਚੁੱਕੇ ਨੇ? ਫਿਲਹਾਲ ਹੀ ਇੱਥੇ 10 ਸਟੂਡੈਂਟਸ ਦੀ ਐਡਮਿਸ਼ਨ ਹੋ ਚੁੱਕੀ ਹੈ। ਅੱਜ ਬਾਬਾ ਜੀ ਦੇ ਜਨਮ ਦਿਹਾੜੇ 'ਤੇ 10 ਬੱਚਿਆਂ ਨੇ ਇੱਥੇ ਦਾਖਲਾ ਲੈ ਲਿਆ। ਹਾਂਜੀ, ਇੱਥੇ 10। ਕਿਹੜੀ ਕਲਾਸ 'ਚ? ਕੰਪਿਊਟਰ ਔਰ ਸਪੋਕਨ ਦੀ। ਤੁਸੀਂ ਕਿੰਨੇ ਸਮੇਂ ਤੋਂ ਇੱਥੇ ਡਿਊਟੀ ਕਰ ਰਹੇ? ਮੈਨੂੰ ਸਾਲ ਹੋ ਗਿਆ ਪੂਰਾ ਇੱਥੇ ਜੋਬ ਕਰਦੇ ਨੂੰ ਔਰ ਸਾਨੂੰ ਬਹੁਤ ਹੀ ਜ਼ਿਆਦਾ ਇੱਥੇ ਮਾਣ ਸਤਿਕਾਰ ਮਿਲ ਰਿਹਾ ਹੈ। ਤੁਸੀਂ ਦੇਖਿਆ ਵੀ ਅੱਜ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਜਿੱਥੇ ਬੱਚਿਆਂ ਨੂੰ ਬੱਚਿਆਂ ਦੇ ਦਾਖਲੇ ਵੀ ਕਰਵਾਏ ਜਾ ਰਹੇ ਹਨ, ਉੱਥੇ ਹੀ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਟੀਚਰ ਸਾਹਿਬਾਨਾਂ ਨੇ ਆਪਣੇ ਮਗਰ ਬਹੁਤ ਹੀ ਵਧੀਆ ਵਿਚਾਰ ਲਿਖੇ ਹੋਏ ਹਨ। ਵਿੱਦਿਆ ਇੱਕ ਅਜਿਹਾ ਗਹਿਣਾ ਹੈ ਜੋ ਕਦੇ ਚੋਰੀ ਨਹੀਂ ਹੋ ਸਕਦਾ, ਇਹ ਗੱਲ ਬਿਲਕੁਲ ਸੱਚ ਆ ਵੀ ਵਿੱਦਿਆ ਜਿਹੜੀ ਇੱਥੇ ਦੇ ਟੀਚਰਾਂ ਵੱਲੋਂ ਬੱਚਿਆਂ ਨੂੰ ਦਿੱਤੀ ਜਾਂਦੀ ਆ ਇਹ ਇੱਕ ਅਜਿਹਾ ਗਹਿਣਾ ਵਾ ਜਿਸ ਨੂੰ ਕੋਈ ਵੀ ਚੋਰੀ ਨਹੀਂ ਕਰ ਸਕਦਾ। ਅਤੇ ਸਾਡੇ ਕੋਲ ਹੋਰ ਵੀ ਟੀਚਰ ਸਾਹਿਬਾਨ ਮੌਜੂਦ ਨੇ, ਤੁਹਾਡਾ ਨਾਮ ਕੀ? ਮੇਰਾ ਨਾਮ ਮੋਨਿਕਾ ਹੈ। ਤੁਸੀਂ ਅੱਜ ਬੱਚਿਆਂ ਦੇ ਦਾਖਲੇ ਕਰ ਰਹੇ ਹੋ? ਹਾਂਜੀ ਬੱਚਿਆਂ ਦੇ। ਤੁਸੀਂ ਅੱਜ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਬਾਬਾ ਜੀ ਨੂੰ ਕਿਹੜੇ ਸ਼ਬਦਾਂ ਵਿੱਚ ਸ਼ੁਭ ਕਾਮਨਾਵਾਂ ਦੇਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। ਮਹਾਰਾਜ ਜੀਆਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਆ ਟਿਊਸ਼ਨ ਸੈਂਟਰ ਖੋਲ੍ਹ ਕੇ। ਬਹੁਤ ਹੀ ਬੱਚੇ ਜਿਹੜੇ ਕਿ ਫੀਸਾਂ ਨਹੀਂ ਦੇ ਸਕਦੇ ਉਹ ਆਪਣੇ ਜਿੱਦਾਂ ਇੱਥੇ ਐਡਮਿਸ਼ਨਸ ਲੈ ਸਕਦੇ ਆ। ਬਹੁਤ ਹੀ ਵਧੀਆ ਉਪਰਾਲਾ ਕੀਤਾ ਮਹਾਰਾਜ ਜੀਆਂ ਨੇ। 1 ਸਾਲ ਹੋ ਗਿਆ ਆ ਅੱਜ ਸਾਡੇ ਸੈਂਟਰ ਨੂੰ ਖੋਲ੍ਹੇ ਹੋਏ ਅਤੇ ਮੈਨੂੰ ਸਾਲ ਪੂਰਾ ਹੋ ਗਿਆ ਇੱਥੇ ਡਿਊਟੀ ਕਰਦੇ ਨੂੰ। ਅਤੇ ਮਹਾਰਾਜ ਜੀਆਂ ਦਾ ਅੱਜ ਜਨਮ ਦਿਨ ਵੀ ਆ, ਉਹਨਾਂ ਦੀ ਵੀ ਅਸੀਂ ਬਹੁਤ ਲੱਖ ਲੱਖ ਸਾਰੀਆਂ ਸੰਗਤਾਂ ਨੂੰ ਮੁਬਾਰਕਾਂ ਦਿੰਦੇ ਹਾਂ। ਅਤੇ ਮਹਾਰਾਜ ਜੀਆਂ ਨੇ ਸਾਨੂੰ ਵੀ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ, ਉਹਦੇ ਲਈ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਮਾਤਾ ਸਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ ਦੇ ਜਿਹੜੇ ਰੂਮ ਨੇ ਉਹ
बहुत ही वधिया जिहड़े कमरे नूं बनाए गए हैं। हर कमरे दे विच जिहड़े कंप्यूटर ने वो रखे गए हैं ते बहुत ही वधिया ढंग दे नाल जिहड़े उह कमरे सजाए गए हैं। ते एक बड़ा हाल जिहड़ा इस कमरिया दे अगे जिथे कि बच्चों नूं अलग अलग तरह दीआं जिहड़ियां ओह रहिबरा बारे ज्ञान दिता जाता जां जिहड़ियां अलग अलग तरह दीआं होर इत्थे जिहड़ियां गतिविधियां ने कराईआं जांदीआं ने जिथे बच्चों नूं गतिविधियां कराई जांदीआं ने उत्थे ही साढ़े रहिबरा बारे भी बच्चों नूं इत्थे जिहड़ी ओह तलीम दित्ती जांदी आ। इस जगह ते ट्यूशन सेंटर जिहड़ा चल रिहा तुसीं भी इत्थे ट्यूशन लै रहे हो की नाम तुहाडा? साहिल लोई। तुहानूं किन्ना समां हो गया? मैनूं तकरीबन 5 मंथ्स हो गए। ਕਿਹੜੀ ਕਲਾਸ ਹੋ ਤੁਸੀਂ? ਮੇਰੀ ਕੰਪਿਊਟਰ ਐਂਡ ਸਪੋਕਨ ਕਲਾਸ ਆ। ਪਲੱਸ 2 ਤੋਂ ਬਾਅਦ? ਹਾਂਜੀ ਪਲੱਸ 2। ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ? ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਜਿਹੜਾ ਸੰਤਾਂ ਨੇ ਇਹ ਸੈਂਟਰ ਖੋਲ੍ਹਿਆ ਆ ਬੱਚਿਆਂ ਵਾਸਤੇ, ਫ੍ਰੀ ਟਿਊਸ਼ਨ ਸੈਂਟਰ ਖੋਲ੍ਹੀ। ਬਿਲਕੁਲ ਫ੍ਰੀ ਹੈ? ਹਾਂਜੀ ਬਿਲਕੁਲ ਫ੍ਰੀ ਹੈ ਜੀ, ਕਾਪੀ ਪੈੱਨ ਪੈਨਸਲ ਸਾਰਾ ਕੁਛ ਇੱਥੋਂ, ਕਾਪੀ ਪੈੱਨ ਵੀ ਇੱਥੋਂ ਦੇ ਦਿੱਤੀ ਜਾਂਦੀ ਹੈ? ਹਾਂਜੀ ਸਾਰਾ ਕੁਛ ਇੱਥੋਂ ਦਿੱਤਾ ਜਾਂਦਾ ਜੀ। ਕਿੰਨਾ ਸਮਾਂ ਕੋ ਤੁਹਾਨੂੰ ਲੱਗਿਆ? ਸਾਨੂੰ 5 ਮਹੀਨੇ ਹੋ ਗਏ ਜੀ ਇੱਥੇ ਲੱਗਿਆ ਨੂੰ। ਕਿੰਨੇ ਇੱਥੇ ਬੱਚੇ ਨੇ ਹੋਰ ਜਿਹੜੇ ਇੱਥੇ ਟਿਊਸ਼ਨ ਲੈ ਰਹੇ ਨੇ? ਬੱਚੇ ਤਕਰੀਬਨ 70 ਤੋਂ ਪਲੱਸ ਹੋਣੇ ਆ ਜੀ। ਸਾਰੇ ਟੋਟਲੀ ਕਿੰਨੇ ਬੱਚੇ ਨੇ? ਟੋਟਲੀ ਹੋਣੇ ਆ ਜੀ 100-200 ਹੋਣਾ ਹੈ ਜੀ। ਹਾਂਜੀ। ਅਤੇ ਤੁਹਾਨੂੰ ਕਿਵੇਂ ਲੱਗਦੀ ਇੱਥੇ ਜਿਹੜੀ ਟਿਊਸ਼ਨ ਦੀ ਸਟੱਡੀ ਆ? ਸਾਨੂੰ ਬਹੁਤ ਵਧੀਆ ਲੱਗਦੀ ਹੈ ਜੀ, ਸਾਨੂੰ ਮਾਣ ਆਈ ਹੈ। ਅੱਜ ਬਾਬਾ ਜੀ ਦੇ ਜਨਮ ਦਿਹਾੜੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਾਬਾ ਜੀ ਦੇ ਜਨਮ ਦਿਹਾੜੇ 'ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਜੀ ਤੁਹਾਡਾ ਧੰਨਵਾਦ ਸਾਨੂੰ ਤੁਸੀਂ ਸੈਂਟਰ ਵਿੱਚ ਜਗ੍ਹਾ ਦੇਣ ਲਈ, ਸਾਨੂੰ ਪੜ੍ਹਾਉਣ ਵਾਸਤੇ। ਬਹੁਤ ਧੰਨਵਾਦ ਤੁਹਾਡਾ ਜੀ। ਤੁਹਾਡਾ ਪਿੰਡ ਕਿਹੜਾ ਵਾ? ਸਾਡਾ ਜੀ ਵੈਸੇ ਤਾਂ ਜੀ ਮੈਂ ਫਲੋਰ ਦਾ ਰਹਿਣ ਵਾਲਾ ਹਾਂ ਜੀ, ਮੈਂ ਇੱਥੇ ਫਗਵਾੜੇ ਰਹਿੰਦਾ ਹਾਂ ਜੀ। ਹਾਂਜੀ ਠੀਕ ਹੈ। ਇਹ ਸਨ ਇੱਥੋਂ ਦੇ ਜਿਹੜੇ ਸਟੂਡੈਂਟ ਨੇ, ਇਹਨਾਂ ਦੱਸਿਆ ਵੀ ਜਿੱਥੇ ਅੱਜ ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਬਾਬਾ ਜੀ ਨੂੰ ਅਸੀਂ ਇਸ ਜਨਮ ਦਿਹਾੜੇ 'ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇਹ ਜਿਹੜਾ ਟਿਊਸ਼ਨ ਸੈਂਟਰ ਆ ਇੱਥੇ ਖੋਲ੍ਹ ਕੇ ਸਾਡੀ ਜਿਹੜੀ ਸਟੱਡੀ ਆ ਉਹਨੂੰ ਸਖਾਲਾ ਕੀਤਾ ਵਾ। ਅਸੀਂ ਤੁਹਾਨੂੰ ਹੋਰ ਵੀ ਇੱਥੇ ਸਟੂਡੈਂਟਾਂ ਨਾਲ ਗੱਲ ਕਰਾਵਾਂਗੇ। ਹੁਣ ਤੱਕ ਸਾਡੇ ਸੈਂਟਰ 'ਚੋਂ ਕਾਫੀ ਬੱਚੇ ਐਜੂਕੇਸ਼ਨ ਲੈ ਕੇ ਚੱਲ ਗਏ ਨੇ ਅਤੇ ਇਸ ਟਾਈਮ ਸਾਡੇ ਸੈਂਟਰ ਦੇ ਵਿੱਚ 370 ਬੱਚੇ ਨੇ ਜੋ ਮੌਜੂਦਾ ਐਜੂਕੇਸ਼ਨ ਲੈ ਕੇ ਗਏ ਆ। ਅਤੇ ਸਾਡੇ ਸੈਂਟਰ ਦੇ ਵਿੱਚ ਸਰ 2 ਕੋਰਸ ਚੱਲਦੇ ਆ, ਸਪੋਕਨ ਅਤੇ ਕੰਪਿਊਟਰ ਦਾ, ਅਤੇ ਉਹਦੇ ਵੀ ਬੈਚ 4 ਨਿਕਲ ਚੁੱਕੇ ਆ, ਬੱਚੇ ਪ੍ਰੋਪਰ ਸਰਟੀਫਿਕੇਟ ਲੈ ਚੁੱਕੇ ਆ। ਅਸੀਂ ਪਹਿਲਾਂ ਤਾਂ ਮੈਂ ਮਹਾਰਾਜ ਜੀ ਦਾ ਦਿਲੋਂ ਥੈਂਕਸ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇੱਡੇ ਵੱਡੇ ਲੈਵਲ 'ਤੇ ਇੱਕ ਗੁਰਦੁਆਰੇ ਵਿੱਚ ਸਿੱਖਿਆ ਦਾ ਲੰਗਰ ਲਗਾ ਕੇ ਜਿਹੜੇ ਬੱਚੇ ਐਜੂਕੇਸ਼ਨ ਨਹੀਂ ਲੈ ਸਕਦੇ ਸੀ ਉਹਨਾਂ ਨੂੰ ਐਜੂਕੇਸ਼ਨ ਮਿਲਣ ਦਾ ਇੱਕ ਸਾਧਨ ਮਿਲ ਗਿਆ, ਇਹ ਬੜੀ ਖੁਸ਼ੀ ਦੀ ਗੱਲ ਹੈ। ਅਤੇ ਅੱਜ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਅਤੇ ਸੈਂਟਰ ਦਾ 1 ਸਾਲ ਪੂਰਾ ਹੋਣ 'ਤੇ ਮੈਂ ਆਪਣੇ ਸਮੂਹ ਸਟਾਫ ਵੱਲੋਂ ਮਹਾਰਾਜ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਇਸ ਤਰ੍ਹਾਂ ਦਾ ਸੈਂਟਰ ਹਰ ਗੁਰੂ ਘਰ ਦੇ ਵਿੱਚ ਹੋਣਾ ਚਾਹੀਦਾ ਵਾ ਤਾਂ ਕਿ ਸਾਡੇ ਜਿਹੜੇ ਸਮਾਜ ਦੇ ਬੱਚੇ ਆ ਉਹ ਐਜੂਕੇਸ਼ਨ ਲੈ ਸਕੇ। ਮਾਤਾ ਸਵਿਤਰੀ ਬਾਈ ਫੂਲੇ, ਬਾਬਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਦੀ ਇੱਥੇ ਹਿਸਟਰੀ ਵੀ ਦੱਸੀ ਜਾਂਦੀ ਹੈ, ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਆਪਣੇ ਰਹਿਬਰਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਆ। ਇਸ ਲਈ ਇੱਥੇ ਸਟੱਡੀ ਦੇ ਨਾਲ ਨਾਲ ਬੱਚਿਆਂ ਦੇ ਲਈ ਇੱਕ ਲਾਇਬ੍ਰੇਰੀ ਵੀ ਹੈ, ਬੱਚਿਆਂ ਨੂੰ ਐਜੂਕੇਸ਼ਨ ਦਾ ਜਿੰਨਾ ਵੀ ਮਟੀਰੀਅਲ ਆ ਸਾਰਾ ਫ੍ਰੀ ਦਿੱਤਾ ਜਾਂਦਾ ਵਾ। ਇਸ ਲਈ ਸਭ ਨੂੰ ਅਪੀਲ ਆ ਕਿ ਇਸ ਸੈਂਟਰ ਦੇ ਵਿੱਚ ਐਡਮਿਸ਼ਨ ਲੈਣ ਦੀ ਕੋਸ਼ਿਸ਼ ਕਰੋ, ਕਿਉਂਕਿ ਬਾਬਾ ਸਾਹਿਬ ਜੀ ਕਹਿੰਦੇ ਹੁੰਦੇ ਸੀ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਵਾ ਉਹ ਕਦੀ ਨਵਾਂ ਇਤਿਹਾਸ ਨਹੀਂ ਸਿਰਜ ਸਕਦੀਆਂ। ਇਸ ਲਈ ਮੇਰੇ ਸਮਾਜ ਦੇ ਲੋਕੋ, ਤੁਸੀਂ ਆਪਣਾ ਇਤਿਹਾਸ ਨਾ ਭੁੱਲੋ, ਆਪਣਾ ਇਤਿਹਾਸ ਯਾਦ ਰੱਖੋ। ਇਸ ਲਈ ਆਪਣੀਆਂ ਆਉਣ ਵਾਲੀਆਂ ਕੌਮਾਂ ਨੂੰ ਇੱਦਾਂ ਪੜ੍ਹਾ ਦਿਉ ਕਿ ਕੋਈ ਵੀ ਬੋਲ ਨਾ ਸਕੇ। ਇਸ ਲਈ ਸਾਡੇ ਸਮਾਜ ਨੂੰ ਹਜੇ ਪੜ੍ਹਾਈ ਦੀ ਬਹੁਤ ਲੋੜ ਆ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਇਸ ਸੈਂਟਰ ਦੇ ਵਿੱਚ ਐਡਮਿਸ਼ਨ ਦਵਾਓ। ਅੱਜ ਵੀ ਸਾਡੇ ਸੈਂਟਰ ਵੱਲੋਂ ਸਾਡੇ 2 ਟੀਚਰ ਬਾਹਰ ਟੇਬਲ ਲਗਾ ਕੇ ਬੈਠੇ ਐਡਮਿਸ਼ਨ ਕਰਨ ਨੂੰ। ਇਸ ਲਈ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਐਡਮਿਸ਼ਨ ਕਰਵਾਓ। ਜੈ ਗੁਰੂ ਦੇਵ, ਧੰਨ ਗੁਰੂ ਦੇਵ। ਫਿਰ ਤੋਂ ਇੱਕ ਵਾਰੀ ਫਿਰ ਸੰਤ ਕ੍ਰਿਸ਼ਨ ਨਾਥ ਜੀ ਦਾ ਤਹਿ ਦਿਲੋਂ ਧੰਨਵਾਦ, ਜੋ ਕਿ ਇੱਡੇ ਵੱਡੇ ਉਪਰਾਲਾ ਕੀਤਾ ਹੋਇਆ ਵਾ ਜੋ ਕਿ ਬਹੁਤ ਵਧੀਆ ਵਾ। ਜੈ ਗੁਰੂ ਦੇਵ, ਧੰਨ ਗੁਰੂ ਦੇਵ।